ਪੰਚਾਇਤੀ ਚੋਣਾਂ 'ਚ ਸੱਤਾਧਾਰੀ ਸਰਕਾਰ ਦੇ ਨੁਮਾਇੰਦਿਆਂ ਦੀ ਧੱਕੇਸ਼ਾਹੀ ਉਦੋਂ ਦੇਖਣ ਨੂੰ ਮਿਲੀ ਜਦ ਗੁਰਦਾਸਪੁਰ ਦੇ ਬਲਾਕ ਕਾਨੋਵਾਲ 'ਚ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਨਾਮਜ਼ਦ ਪੱਤਰ ਭਰਨ ਦੇ ਲਈ ਜ਼ਰੂਰੀ ਕਾਗਜ਼ਾਤ ਮੁਹੱਈਆ ਨਹੀਂ ਕਰਵਾਏ ਗਏ। ਇਸ ਮੌਕੇ ਅਕਾਲੀ ਆਗੂਆਂ ਅਤੇ ਬੀਡੀਪੀਓ ਕਾਨੋਵਾਲ ਦੇ ਦਫ਼ਤਰ ਦੇ ਅੰਦਰ ਹੀ ਜ਼ਬਰਦਸਤ ਬਹਿਸਬਾਜ਼ੀ ਸ਼ੁਰੂ ਹੋ ਗਈ। ਗੱਲ ਇੰਨੀ ਵੱਧ ਗਈ ਕਿ ਹਲਕੇ ਦੇ ਵਿਧਾਇਕ ਫਤਿਹ ਜੰਗ ਬਾਜਵਾ ਨੂੰ ਖੁਦ ਦਫ਼ਤਰ 'ਚ ਆਉਣਾ ਪਿਆ, ਜਿਸ ਤੋਂ ਬਾਅਦ ਅਕਾਲੀ ਉਮੀਦਵਾਰਾਂ ਨੇ ਦੋਸ਼ ਲਾਇਆ ਕਿ ਵਿਧਾਇਕ ਦੇ ਦਬਾਅ ਦੇ ਚਲਦੇ ਹੀ ਪ੍ਰਸ਼ਾਸਨ ਅਸਮਰਥ ਦਿਖਾਈ ਦੇ ਰਿਹਾ ਹੈ ਅਤੇ ਅਕਾਲੀ ਉਮੀਦਵਾਰਾਂ ਨੂੰ ਜ਼ਰੂਰੀ ਕਾਗਜ਼ ਮੁਹੱਈਆ ਨਹੀਂ ਕਰਵਾਏ ਜਾ ਰਹੇ। ਜਦ ਇਸ ਮਾਮਲੇ ਨੂੰ ਲੈ ਬੀਡੀਪੀਓ ਕਾਨੂੰਵਾਲ ਜਿੰਦਰਪਾਲ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਦਫ਼ਤਰ ਦੇ ਵਿੱਚ ਕਿਸੇ ਵੀ ਉਮੀਦਵਾਰ ਨਾਲ ਧੱਕੇਸ਼ਾਹੀ ਨਹੀਂ ਕੀਤੀ ਜਾ ਰਹੀ ਅਤੇ ਸਾਰੇ ਉਮੀਦਵਾਰਾਂ ਨੂੰ ਜ਼ਰੂਰੀ ਦਸਤਾਵੇਜ਼ ਮੁਹੱਈਆ ਕਰਵਾਏ ਜਾ ਰਹੇ ਨੇ। ਅੱਜ ਕਾਨੂੰਵਾਲ ਬਲਾਕ ਦੇ ਵਿੱਚ ਲੋਕਤੰਤਰ ਦਾ ਏਡਾ ਵੱਡਾ ਘਾਣ ਹੋਇਆ ਕਿ ਕਿਸੇ ਨੂੰ ਨੋ ਡਿਊ ਸਰਟੀਫਿਕੇਟ ਨਹੀਂ ਦਿੱਤੇ ਜਾਣ ਡੇ ਤੇ ਅੱਜ ਤੁਸੀਂ ਪ੍ਰੈਸ ਵਾਲੇ ਇਸੇ ਮੇਰੇ ਸਾਹਮਣੇ ਖੜੇ ਹੋ, ਵੇਖ ਲਓ MLA ਕਾਗਜ਼ ਲੈਣ ਡਿਆ, MLA ਆਪਣੀ ਗੱਡੀ ਖਿਲਾਰ ਕੇ MLA ਕਾਗਜ਼ ਲੋਕਾਂ ਦੇ ਲੈਂਦਾ ਪਿਆ। ਕੋਈ RO ਨਹੀਂ, ਇੱਥੇ ਸਾਰਾ ਸਿਸਟਮ ਚੱਲਣ ਡਿਆ ਕਿ MLA ਜਿਹਨੂੰ ਦਿੰਦਾ ਅੰਦਰ BDO ਦੇ ਦਫ਼ਤਰ ਬਹਿ ਕੇ ਰਿਕਮੈਂਡ ਕਰਕੇ ਉਹਨੂੰ ਹੀ ਕਾਗਜ਼ ਮਿਲਦੇ ਪਏ ਨੇ। ਜਿਨ੍ਹਾਂ ਲੋਕਾਂ ਨੇ ਫਾਈਲਾਂ ਧਰੀਆਂ ਨੇ ਅਧੂਰੀਆਂ ਧਰਨੀਆਂ ਪਈਆਂ ਲੋਕਾਂ ਨੂੰ, 3 ਦਿਨ ਹੋ ਗਏ ਸਾਨੂੰ ਪ੍ਰੋਟੈਸਟ ਕਰਦੇ ਹਾਂ ਕਿ ਸਾਨੂੰ ਨੋ ਡਿਊ ਸਰਟੀਫਿਕੇਟ ਦਿੱਤਾ ਜਾਏ, ਜੇ ਅੱਜ ਤੱਕ ਨਹੀਂ ਦਿੱਤਾ। ਹੁਣ ਜੇ BDO 1 ਘੰਟੇ ਬਾਅਦ ਦੇਣਾ, 2 ਘੰਟੇ ਬਾਅਦ ਦੇਣਾ, ਹੁਣ ਆਣ ਕੇ MLA ਬਹਿ ਗਿਆ। MLA ਲੋਕਾਂ ਨੂੰ ਨੋ ਡਿਊ ਸਰਟੀਫਿਕੇਟ ਦਿੰਦਾ ਪਿਆ ਇੱਥੇ। ਅਕਾਲੀ ਦਲ ਦੇ ਜਿਹੜੇ ਨੁਮਾਇੰਦੇ ਉਹਨਾਂ ਨੇ ਇੱਦਾਂ ਹੋ ਰਿਹਾ, ਕਾਂਗਰਸੀਆਂ ਦੇ ਬਿਨਾਂ ਉੱਦਾਂ ਹੀ ਸਿਰਫ ਨਾਂ ਲਿਖ ਕੇ ਅੰਦਰ ਫੜਾਉਣ ਡਏ ਨੇ। ਦੇਖੋ ਜੀ, ਅੱਜ ਲਾਸਟ ਦਿਨ ਸੀਗਾ ਕਾਗਜ਼ ਭਰਨ ਦਾ, ਔਰ ਅੱਜ ਮੈਂ ਮਹਿਸੂਸ ਕਰਦਾ ਜਿਹੜੀ ਕਾਂਗਰਸ ਨੇ ਧੱਕੇਸ਼ਾਹੀ ਕੀਤੀ ਹੈ ਕਿ ਅੱਜ 3 ਵਜੇ ਤੱਕ ਜਿਹੜੇ ਆ ਵਾ ਸਾਡੇ ਜਿਹੜੇ ਕੈਂਡੀਡੇਟ ਸੀ ਉਹਨਾਂ ਨੂੰ ਨਾ ਤਾਂ NOC ਦਿੱਤੀ ਗਈ ਅਤੇ ਨਾ ਹੀ ਕੋਈ ਉਹਨਾਂ ਨੂੰ ਜਿਹੜਾ ਵਾ ਚੁੱਲ੍ਹਾ ਟੈਕਸ ਦੇ ਕਾਗਜ਼ ਦਿੱਤੇ ਗਏ। ਮੈਂ ਆਪਣੇ ਸਾਥੀਆਂ ਨਾਲ BDO ਬਲਾਕ ਗਿਆ, ਔਰ BDO ਬਲਾਕ ਜਾ ਕੇ ਅਸੀਂ ਜਦੋਂ ਉਹਨਾਂ ਨੂੰ BDO ਸਾਹਿਬ ਨੂੰ ਇਹ ਗੱਲ ਕਹੀ ਕਿ ਸਾਡੇ ਸਾਥੀਆਂ ਨੂੰ ਤੁਸੀਂ ਕਿਉਂ ਨਹੀਂ ਦੇ ਰਹੇ, ਅਤੇ ਮੂੰਹ ਉਹ ਇੱਕੋ ਹੀ ਗੱਲ ਕਰੇ ਵੀ ਇਹ ਡਿਫਾਲਟਰ ਆ। ਮੈਂ ਹੁਣ ਜਦੋਂ ਇੱਕੋ ਗੱਲ ਪੁੱਛੀ ਵੀ ਇਹ ਡਿਫਾਲਟਰ ਆ ਤਾਂ ਜਦੋਂ ਸ਼ੋਅ ਕੀਤਾ ਜਾਵੇ, ਕੋਈ ਗੱਲ ਨਹੀਂ ਕਰ ਸਕੇ। ਸਾਡੇ ਸਾਥੀਆਂ ਨਾਲ ਬਹੁਤ ਧੱਕਾ ਕੀਤਾ, ਔਰ ਤੁਸੀਂ ਸਾਰੀ ਪ੍ਰੈਸ ਉੱਥੇ ਮੌਜੂਦ ਸੀ ਜਦੋਂ BDO ਸਾਹਿਬ ਨੇ ਸਾਨੂੰ ਕਿੰਨਾ ਮਿਸਯੂਜ਼ ਸਾਡੀ ਬੰਦਿਆਂ ਨਾਲ ਕੀਤਾ, ਔਰ ਇੱਥੋਂ ਤੱਕ ਕਿ ਸਾਡੇ ਬੰਦੇ ਨੂੰ ਧੱਕੇ ਹੀ ਮਾਰੇ ਗਏ। ਔਰ ਤੁਹਾਡੇ ਹੁੰਦਿਆਂ ਹੀ ਉੱਥੋਂ ਦਾ ਲੋਕਲ MLA ਫਤਿਹ ਜੰਗ ਸਿੰਘ ਬਾਜਵਾ ਉੱਥੇ ਆਇਆ ਕਿ ਲੋਕਾਂ ਨੂੰ ਡਰਾਉਣ ਵਾਸਤੇ ਆਇਆ, ਔਰ ਉੱਥੇ ਅੱਜ ਹੁਣ ਵੀ ਉੱਥੇ ਬੈਠਾ BDO ਬਲਾਕ, ਔਰ ਸਾਡੇ ਜਿਹੜੇ ਸਰਪੰਚਾਂ ਦੇ ਕਾਗਜ਼ ਦਾਖਲ ਨਹੀਂ ਹੋਣ ਦਿੰਦਿਆ, ਔਰ ਕਾਗਜ਼ ਕੈਂਸਲ ਕਰਨ ਤੱਕ ਜਿਹੜੇ ਸਾਨੂੰ ਜਿਹੜੇ ਉਹਦੀਆਂ NOC 'ਤੇ ਸਾਡੇ ਜਿਹੜੇ ਚੁੱਲ੍ਹਾ ਟੈਕਸ ਆ ਉਹ ਨਹੀਂ ਦਿੱਤੇ ਜਾ ਰਹੇ, ਔਰ ਧੱਕੇ ਨਾਲ ਸਾਨੂੰ ਵੀ ਬੜਾ ਬਲਾਕ 'ਚੋਂ ਕੱਢਿਆ। ਅਤੇ ਘਰ ਘਰ ਜਿਹੜੀ ਆ ਉਹ ਮੋਬਾਈਲ ਦੀ ਗੱਲ ਕੀਤੀ, ਜਿਹੜੀ ਆ ਜਿਹੜੀ ਪੈਨਸ਼ਨਾਂ ਦੀ ਗੱਲ ਕੀਤੀ, ਕੋਈ ਵੀ ਜਿਹੜਾ ਵਾ ਉਹ ਹੱਲ ਨਹੀਂ ਕਰ ਸਕੀ, ਨਾ ਹੀ ਵਾਅਦਾ ਪੂਰਾ ਕਰ ਸਕੀ। ਅੱਜ ਇਹ ਲੋਕਾਂ ਵਿੱਚ ਜਾਣਾ ਕਿਹਦੇ ਮੂੰਹ ਲੈ ਕੇ ਜਾਣਗੇ? ਇਸ ਕਰਕੇ ਇਹ ਬੁਖਲਾਟ 'ਚ ਆ ਕੇ ਇਹਨੇ ਫਤਿਹ ਬਾਜਵੇ ਨੇ ਕਾਂਗਰਸ ਵਾਲਿਆਂ ਨੇ ਸਾਡੇ ਜਿਹੜੇ ਬੰਦਿਆਂ ਦੇ ਜਿਹੜੇ ਨੋ ਡਿਊ ਸਰਟੀਫਿਕੇਟ ਅਤੇ ਚੁੱਲ੍ਹਾ ਟੈਕਸ ਜਿਹੜੇ ਨਹੀਂ ਦਿੱਤੇ, ਇਹਨਾਂ ਨੇ ਆਪਣੇ ਬੰਦੇ ਜਿਹੜੇ ਬਣਾਉਣ ਦੀ ਕੋਸ਼ਿਸ਼ ਕੀਤੀ। ਭਾਅ ਜੀ, ਅਸੀਂ ਕਾਗਜ਼ ਭਰਨ ਦੇ ਅਸੀਂ ਤਕਰੀਬਨ 10 ਵਜੇ ਦੇ ਇੱਥੇ ਆਏ ਹੋਏ ਹਾਂ, ਨਾ ਤਾਂ ਸਾਨੂੰ ਕਾਗਜ਼ ਭਰਨ ਦਿੱਤੇ ਨੇ, ਨਾ ਸਾਨੂੰ ਕੋਈ NOC ਦੇ ਰਹੇ ਨੇ। ਪਹਿਲਾਂ ਆਉਂਦੇ ਸਨ ਵੀ ਇੱਥੇ ਹੈ ਹੀ ਨਹੀਂ ਗੇ, ਆਪਣਾ RO ਸਾਹਿਬ ਨਹੀਂ ਹੈਗੇ, ਉਹਨਾਂ ਅਸੀਂ ਕਰ ਕੁਰ ਕੇ ਸੈਕਟਰੀ ਸਾਹਿਬ ਨੂੰ ਮਿਲ ਕੇ ਅੰਦਰ ਬੰਦਾ ਭੇਜਿਆ। ਜਦੋਂ ਬੰਦਾ ਭੇਜਿਆ ਤਾਂ ਨਾ ਬਦਤਮੀਜ਼ੀ ਨਾਲ ਬੰਦੇ ਨੂੰ ਧੱਕੇ ਮਾਰ ਕੱਢਦਾ। ਫਿਰ ਅਸੀਂ ਦੁਬਾਰਾ ਗੱਲ ਕੀਤੀ, ਹੁਣ ਬਾਜਵਾ ਸਾਹਿਬ ਇੱਥੇ ਆਣ ਕੇ ਬਹਿ ਗਏ ਨੇ। ਹੁਣ ਬਾਜਵਾ ਸਾਹਿਬ ਦਾ ਪੱਕਾ ਹੀ ਇਹ ਵਾ ਵੀ ਜਿਹੜਾ ਉਹਨਾਂ ਦਾ ਬੰਦਾ ਉਹਨਾਂ ਨੂੰ ਦੇਣੇ, ਦੂਜੇ ਕਿਸੇ ਨੂੰ ਬੰਦੇ ਨੂੰ ਕਾਗਜ਼ ਦੇਣੇ ਨਹੀਂ ਦੇ। ਬਿਲਕੁਲ ਜੀ, ਬਿਲਕੁਲ, ਸ਼ਰੇਆਮ ਕਰ ਰਹੇ ਨੇ ਜੀ। ਹੁਣ ਨਹੀਂ ਤਾਂ MLA ਸਾਹਿਬ ਦਾ ਮਤਲਬ ਵੀ ਕੋਈ ਨਹੀਂ ਇੱਥੇ ਆਣ ਕੇ ਬਹਿਣ ਦਾ। ਜ਼ਰੂਰ ਸਾਨੂੰ NOC ਨਹੀਂ ਦਿੱਤੀ ਗਈ, ਸਾਡੇ ਕਾਗਜ਼ ਕੀ ਰੱਖੇ ਤੂੰ? ਤੁਹਾਨੂੰ ਪਤਾ ਵੀ ਜੋ ਕਰਨਾ ਕਾਗਜ਼ਾਂ ਦੇ, ਕਾਗਜ਼ ਸਾਡੇ ਫੜ ਕੇ ਰੱਖ ਲਏ ਨੇ, ਕਹਿਣਗੇ ਜੀ ਮੁੜ ਕੇ ਆਹ ਫਲਾਣਾ ਨਹੀਂ ਮਿਲਿਆ। NOC ਨਹੀਂ ਦਿੱਤੀ ਸਾਨੂੰ, ਮੇਨ ਤਾਂ ਵੱਡੀ ਗੱਲ ਜਿਹੜੀ ਸਾਡੀ ਦਿੱਕਤ ਵਾਲੀ NOC। ਇੱਥੇ ਇਕੱਲੀ ਦਲ ਅਤੇ ਕਾਂਗਰਸ ਦਾ ਮੇਰੇ ਕੋਲ ਇਹ ਦਫ਼ਤਰ ਕੋਈ ਮੁੱਦਾ ਨਹੀਂ ਰਿਹਾ ਜੀ, ਕਿਉਂਕਿ ਮੈਂ 136 ਪੰਚਾਇਤਾਂ ਨੂੰ NOC ਵੰਡਤੀ ਆ ਜੀ, ਚੁੱਲ੍ਹੇ ਰੱਖਦੀ ਪ੍ਰਾਪਤ ਰਸੀਦਾ ਘਟਾਤੀ ਆ ਜੀ। ਤਕਰੀਬਨ 1-2 ਬੰਦੇ ਨੇ ਨਾ, ਉਹਨਾਂ ਦਾ ਕਿਤੇ ਹੋ ਸਕਦਾ ਕਿ ਸੈਕਟਰੀ ਨੇ ਇਨਕਾਰੀ ਕੀਤੀ ਹੋਏਗੀ, ਕਰਤਾ ਉਹਨਾਂ ਤੋਂ ਲਿਖਣਾ ਹੀ ਆ ਜੀ। ਡਿਫਾਲਟਡ ਬੰਦਾ ਜਿਹਨੇ ਕਿਸੇ ਜ਼ਮੀਨ ਘੇਰੀ ਆ ਜਾਂ ਕੋਈ ਗੌਰਮੈਂਟ ਸਾਡਾ ਡਿਫਾਲਟਡ ਆ, ਉਹ ਅਸੀਂ ਲਿਖ ਕੇ RO ਸਾਹਿਬ ਨੂੰ ਦਿੱਤੇ ਆ ਜੀ। ਉਹਨਾਂ ਦੇ ਕਿਤੇ 1-2 ਹੋਣਾਗੇ, ਇੱਕ ਰੀਅਲ ਕੇਸ ਨਹੀਂ ਤਾਂ ਮੇਰੇ ਤਾਂ ਸਾਰੇ ਟੋਟਲ ਸਰ ਉਹ ਮੈਨੂੰ ਨਹੀਂ ਪਤਾ। ਨਹੀਂ ਆਉਣ ਕਾਰਡ ਕਹਿੰਦੇ ਫਤਿਹ ਬਾਜਵਾ ਦੀ ਕੋਠੀ 'ਚ ਆਏ, ਪਰ ਇਹ ਨਹੀਂ ਕਹਿ ਕੇ ਗਏ ਵੀ NOC ਉੱਥੋਂ ਮਿਲੀ ਆ। NOC ਤਾਂ ਮੇਰੇ ਕੋਲ ਲੈ ਕੇ ਗਏ, ਮੇਰੇ ਕੋਲ ਤਾਂ ਅਕਾਲੀ ਦਲ ਦੇ ਤੁਹਾਡੇ ਹੁੰਦੇ ਸਾਰੇ ਅਕਾਲੀ ਦਲ ਦੇ ਕਰਾ ਕੇ ਗਏ ਜੀ। ਨਹੀਂ ਕਾਂਗਰਸ ਦਾ ਤਾਂ ਨੋਮੀਨੇਟ, ਨਹੀਂ ਨਹੀਂ ਮੈਂ ਬਾਜਵਾ ਦੀ ਕੋਠੀ ਕਰ, ਮੈਂ ਤਾਂ ਕਹਿਣਾ ਵੀ ਤੁਸੀਂ ਵੇਖੋ ਅਕਾਲੀ ਦਲ ਭਰਨ ਡੇ, ਤੜਾ ਤੜ ਭਰਨ ਡੇ ਆ ਜੀ। ਮੈਂ 4 ਦਿਨ ਤੋਂ ਇੱਥੇ ਲਗਾਤਾਰ ਬੈਠਾ ਜੀ, ਸਵੇਰੇ 9 ਵਜੇ ਆ ਜੀ ਦਾ ਜੀ। NOC ਮੇਰੇ ਦਫ਼ਤਰ 4 ਦਿਨ ਤੋਂ ਲਗਾਤਾਰ ਮਿਲ ਰਹੀ ਆ, ਲਗਾਤਾਰ ਮਿਲ ਰਹੀ ਹੈ NOC। ਪਲੀਜ਼, ਮੈਨੂੰ ਇਹਦੇ ਬਾਰੇ ਨਹੀਂ ਕੋਈ ਪਤਾ ਜੀ, ਬਾਹਰ ਜੇ ਕੋਈ ਕਰ ਰਿਹਾ
ਨਹੀਂ ਮੇਰੇ ਵੱਲੋਂ ਕਿਸੇ ਨੂੰ ਕਿਹਾ ਨਹੀਂ ਗਿਆ ਵੀ ਤੁਸੀਂ ਕਿਸੇ ਦੀ ਕੋਠੀ ਜਾਓ ਜਾਂ ਅਕਾਲੀ ਦਲ ਜੀ ਜਾਂ ਘਰ। ਮੈਂ ਤਾਂ 24 ਘੰਟੇ ਦਰਵਾਜ਼ਾ ਖੋਲਿਆ ਜੀ, ਸਵੇਰੇ 9 ਵਜੇ ਤੋਂ ਲੈ ਕੇ 5 ਕੀ ਰਾਤੀ 6 ਵਜ ਗਈ 7 ਵਜੇ। ਨਹੀਂ ਮੈਂ ਕਹਿਤਾ ਨਾ, ਤਾਂ ਹੀ ਮੈਨੂੰ ਪਤਾ ਉਹਨਾਂ ਦੰਦ ਪਿੰਡ ਨੇ ਮੈਨੂੰ ਲਿਖ ਕੇ ਆਇਆ ਵਾ, ਮੈਨੂੰ ਸੈਕਟਰੀ ਸਾਹਿਬ ਦਾ ਲਿਖ ਕੇ ਆਇਆ ਪਿਆ ਜਤਿੰਦਰ ਕੁੰਦਲ ਦੀ ਸਪੈਸ਼ਲ ਰਿਪੋਰਟ ਦੇ ਨਾਲ ਬਿਊਰੋ ਰਿਪੋਰਟ ਦਾ ਟੀਵੀ NRI।